ਕੈਪਟਨ ਓਏ ਲੈ ਕੇਸਰ ਕੇਸਰ ਓਏ ਉਹ ਕੇਸਰ ਕੇਸਰ ਵੀ ਚੱਕੂ ਕੰਮ ਕੇਸਰ ਓਏ ਲੈ ਵੇ ਓਏ ਚੱਕ ਇਹਨੂੰ ਤਾਂ ਹੱਲ ਦੀ ਬੈਸਟ ਘਾਹ ਹੁੰਦਾ ਜੀ ਇਹ ਪਸ਼ੂਆਂ ਲਈ ਬਹੁਤ ਹੀ ਫਾਇਦੇਮੰਦ ਹੋਮਿਓਪੈਥਿਕ ਇਹਦੇ ਵਿੱਚ ਪ੍ਰੋਪਰਟੀਜ਼ ਹੁੰਦੀਆਂ ਮੈਡੀਸਿਨ ਦੀਆਂ ਅੱਜ ਕੱਲ੍ਹ ਤੂੜੀ ਦੇ ਬੁਰਾ ਹਾਲ ਹੋ ਜਾਂਦਾ ਪਸ਼ੂਆਂ ਦਾ ਇਕੱਲਾ ਪੱਠਾ ਲੇਟ ਹੁੰਦਾ ਸਾਈਲੇਜ ਵੀ ਲੇਟ ਹੁੰਦਾ ਤਾਂ ਉਨ੍ਹਾਂ ਟਾਈਮ ਤੱਕ ਤਾਂ ਬਸ ਬੁਰਾ ਹਾਲ ਸਿੰਘ ਦੀ ਕੁਆਲਿਟੀ ਤਾਂ ਦਿਖਾ ਦੇ ਵੈਰੀ ਗੁੱਡ ਸਾਰੇ ਸਾਲ ਦੇ ਵਿੱਚੋਂ ਬਸ ਇੰਨਾ ਕੀ ਸਮਝ ਲਓ ਵੀ ਅੱਧੀ ਟਰਾਲੀ ਇਹ ਅੱਧੀ ਤਣੀ ਇੱਕ ਟਰਾਲੀ ਗਿਣ ਲਓ ਮੈਂ 50 ਟਰਾਲੀਆਂ ਪਿੱਛੇ ਇੱਕ ਟਰਾਲੀ ਆ ਜਿਹੜੀ ਉਹ ਖਰਾਬ ਹੁੰਦੀ ਆ ਬਸ ਉਹ ਆ ਪਈ ਆ ਵਿੱਚ ਹੌਲੀ ਹੌਲੀ ਇਹਨੂੰ ਬਾਹਰ ਕੱਢਾਂਗੇ ਸਫਾਈ ਚਾਲੂ ਕਰਾਂਗੇ ਆਪਣਾ ਜੁਲਾਈ ਦੇ ਵਿੱਚ ਲਗਭਗ 4 ਪੈਣਾ ਆ ਮੱਕੀ ਚੱਲ ਰਹੀ ਆ ਉਹ ਵੱਟ ਟੇਢੀ ਇਸ ਲਈ ਕੀਤੀ ਆ ਕਿਉਂਕਿ ਇਹ ਬਿਲਕੁਲ ਆ ਤੁਹਾਨੂੰ ਮੈਂ ਦਿਖਾ ਰਿਹਾ ਜੂਮ ਕਰਕੇ ਇੱਥੇ ਜਾਨਵਰ ਬੈਠਾ ਸੀ ਆਂਡੇ ਦੇਣ ਲਈ ਅਤੇ ਉਹਦੇ ਤੋਂ ਮੋੜ ਮਾਰ ਦਿੱਤਾ ਚਲ ਆਂਡੇ ਦਿੱਤੇ ਨੇ ਬੈਠੀ ਰਹੂਗੀ ਆਪੇ ਆਪਾਂ ਨੂੰ ਤਾਂ ਵੱਟ ਕੀ ਆਉਂਦੀ ਹੈ